जितने भी हिंदू ग्रंथ हैं ना सारे संस्कृत के विषय में हम संस्कृत से हर एक नॉलेज नहीं है फिर संस्कृत पढ़ने का सारे नॉलेज का नहीं है जिन्हें हम शुद्ध लोग के थे कहने हैं ना उन्हें तो संस्कृत पढ़ने का समझा कारी नहीं सकते तार ग्रंथ पर पढ़ी नहीं सकते बहुत कुछ इन ब्राह्मण ने साड़ी देश ने अपनी मर्जी के अनुसार चलाया है चला रहे हैं हम भी यही हाल है सो भगत कबीर जी जलाए सन जात के नीवी जात विचों मने जाते सन इन्हों शूद्र जाति का मनिया जाता सी इस करके इन्हों को वैसे भी ये लोग जो सन उन्हें भगत कबीर जी ने जो ज्ञान प्राप्त किया गुरु मंत्र प्राप्त किया वो ब्राह्मण भगत के कोल ही किया रामानंद जी के कोल हुण कोई भी भगत होए ब्राह्मण होए वह किसी शूद्र नूं तां गुरु मंत्र दिंदा ही नहीं सी ज्ञान दिंदा ही नहीं सी पर कबीर जी ने ज्ञान प्राप्त करना चाहिया उन्होंने एक अनोखा ढंग वरत्या रामानंद जी सिर उठ के डुंगा से इशान कर जाते सन उन्होंने रस्ते लंबे पै गए क्योंकि अजकल वाण का रस्ते नहीं सन जो ठेका वजा तो भगत रामानंद जी ने देखा कोई इंसान पाया है मेरे रस्ते कहते उठ पाए राम जी प्यारे राम जा वहां पर उठ के उठाया कबीर जी ने इस तरह ज्ञान प्राप्त किया रामानंद जी के कोल जो उन्होंने सुनिया सी भगत रामानंद जी बहुत ही वर्षा के मालिक सन उन्होंने शब्द थे गुरु ग्रंथ साहिब जी भी दर्ज और पहला तो सारे ही ब्राह्मणी कर्मकांड करते सन लेकिन जब उन्होंने ज्ञान प्राप्त होया फिर उन्होंने उन्होंने सारे ही विरोध किया है और केवल नाम जपण के उत्ते जोर दिता है जिन्हें भी भगत पंडित ब्राह्मण भगत गुरु ग्रंथ साहिब दर्ज हैं जिन्हों की बाणी जिवें रामानंद जी हैं परमानंद जी हैं जयदेव जी हैं तरलोचन जी हैं बेणी जी हैं ये पांच ब्राह्मण भगत हैं ये पहला तो कर्मकांड ही सन सारे ब्राह्मणी मत वाले कर्म करते सन पर बाद जो ज्ञान होया फिर सिमरन दे जुड़ गए इन्हें पता लगा कि नाम तो बिना सब कुछ ही कूड़ है पर अजे भी इन्होंने लोगों के अंदरों वो जरा सी भेदभाव जरा सी वो भावें इन्नी उच्ची अवस्था पहुँच गए सन पर नहीं सी गया सो भगत कबीर जी का नाम जपन लग पाया भगत कबीर जी की बाणी में पढ़िए तो बहुता ब्राह्मणा ने इन्होंने चैलेंज किया है समय उस समय इन्हों का जोर सी और थां थां देते इन्हों बहुत कई बार तो बहुत कटाप के नाल शब्द वरते हैं जो ब्राह्मण कहते हैं वो मैं कहना है तू नहीं जानता है तू रब का नाम नहीं दस सकता जाओ तो ब्राह्मण ब्राह्मी जा रहा आम पाठ का ही नहीं आया तू कहना है मैं जी बोलता हाँ मैं ब्राह्मण हाँ तो मैं शूद्र हाँ जिमें मेरा जन्म होया तिवें तेरा होया तो किसी होर रस्ते तो नहीं आया है काश्यप ने कहा है माता दे उधर बच्चों ही जब मैं तो भी मेरे वालों की तेरे अंदर नाड़ियाँ की भी खून है मेरे अंदर भी खून है चंद साड़ी खून दा भी फर्क हो गए सो लाजवाब किताब करी जी ने पर फिर तक ये लोग किसान दीदी दा विरोध कर दे रहे हैं और समय की हुकूमत के कुछ कहना चाहिए कोई जी ने सजा दवाऊंगा भी इन्होंने जन्म किया ये जो शब्द आप अज सरण किया है वो नामा जो आया है तो यह सीधा ही ब्राह्मणा नु संबोधन है उपदेश साडे वास्ते है जिन्नी बाणी गुरु ग्रंथ साहिब है यह सारे वास्ते है समुची मानवता दे वास्ते है केवल सिखां वास्ते नहीं देखो ये शब्द जिहड़ा है ये केवल ब्राह्मण वास्ते नहीं है सारे दे वास्ते है जिहड़ा अजिहे काम कर रहा है वो दे लागू हुंदा है कोई अजिहा पंडित कर्मकांडी पंडित जिहड़ा कथा भी करता सी दूजिआं नूं भी सुणाउंदा सी पाठ करता सी वेदां दा पाठ
ਉਹ ਗ੍ਰੰਥਾਂ ਦਾ ਪਾਠ ਜਿਹੜਾ ਸੀ ਉਹ ਸੰਤਾਂ ਨੂੰ ਸੁਣਾਉਂਦਾ ਸੀ ਪਰ ਨਾਮ ਨਹੀਂ ਸੀ ਜਾਂਦਾ ਹੈ ਗਿਆਨਵਾਨ ਸੀ ਬਹੁਤ ਸਾਰੇ ਪੰਡਿਤ ਅਜਿਹੇ ਸਨ ਕਿਸੇ ਅਜਿਹੇ ਪੰਡਿਤ ਨੇ ਆਪ ਕਬੀਰ ਜੀ ਦਾ ਜਾਣਦਾ ਹੈ ਵਾਪ ਕਿਆ ਹੈ ਉਹ ਕਹਿੰਦੇ ਤੂੰ ਤਿੰਨ ਆਉਂਦੇ ਕੱਖ ਨਹੀਂ ਹੈ ਕਬੀਰ ਜੀ ਆਉਂਦੇ ਹਨ ਤੂੰ ਪੜ੍ਹਿਆ ਹੀ ਕੁਛ ਨਹੀਂ ਹੈ ਨਾ ਪੜ੍ਹ ਬੰਦਾ ਹੈ ਅਸੀਂ ਪੜ੍ਹੇ ਲਿਖੇ ਹਾਂ ਅਸੀਂ ਸੰਸਕ੍ਰਿਤ ਦੇ ਵਿਦਵਾਨ ਹਾਂ ਧਰਮ ਗ੍ਰੰਥਾਂ ਨੂੰ ਪੜ੍ਹਿਆ ਹੋਇਆ ਕਬੀਰ ਜੀ ਨੇ ਤੇ ਕੋਲ ਪਕੜ ਲਈ ਗੱਲ ਗੁਰੂ ਜੀ ਕਿ ਨਾਮ ਜਪਣਾ ਹੈ ਨਾਮ ਜਪਣ ਦੇ ਆਦੇ ਲੱਗ ਗਏ ਔਰ ਵਾਹਿਗੁਰੂ ਪਰਮੇਸ਼ਰ ਦੇ ਨਾਲ ਇੱਕ ਮਿੰਟਾਂ ਹੋ ਗਈ ਕਹਿੰਦੇ ਕਿ ਹੁਣ ਤਾਂ ਪਛਾਣ ਹੀ ਨਹੀਂ ਸਕਦਾ ਕਬੀਰ ਕੌਣ ਹੈ ਤੇ ਰੱਬ ਕੌਣ ਹੈ ਔਰ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਨਾਮ ਜਪ ਕੇ ਮੇਰਾ ਮਨ ਇੰਨਾ ਨਿਰਮਲ ਹੋ ਗਿਆ ਹੈ ਕਿ ਪਹਿਲਾਂ ਤਾਂ ਮੈਂ ਰੱਬ ਨੂੰ ਯਾਦ ਕਰਦਾ ਸੀ ਉਹਨੂੰ ਆਵਾਜ਼ਾਂ ਮਾਰਦਾ ਸੀ ਪਰ ਹੁਣ ਉਹ ਮੇਰੇ ਮਨ ਨੂੰ ਨਿਰਮਲ ਵੇਖ ਕੇ ਉਹ ਕਰਕੇ ਮੈਨੂੰ ਆਵਾਜ਼ਾਂ ਮਾਰਦਾ ਹੈ ਸੋ ਇੱਕ ਅਵਸਥਾ ਹੈ ਧਰਮ ਦਾ ਜਿਹੜਾ ਤੱਤ ਸਾਰ ਹੈ ਨਾਮ ਤੱਤ ਸਾਰ ਹੀ ਸਿਰ ਜਪ ਹੈ ਧਰਮ ਦਾ ਤੱਤ ਸਾਰ ਜਿਹੜਾ ਹੈ ਉਹ ਨਾਮ ਹੈ ਜੇ ਇਹ ਨਹੀਂ ਕਿਸੇ ਨੇ ਪਕੜਿਆ ਜਿਵੇਂ ਮਹਾਰਾਜ ਜੀ ਕਿਹਾ ਵੇਦਾਂ ਮੈਂ ਨਾਮ ਤੁਮ ਸੋ ਸੁਣੇ ਨਾ ਹੀ ਖੜੇ ਜੋ ਕਿਹਾ ਲਿਆ ਧਰਮ ਗ੍ਰੰਥਾਂ 'ਚ ਹਿੰਦੂਆਂ ਦੇ ਗ੍ਰੰਥਾਂ ਦੇ ਵਿੱਚ ਵੀ ਨਾਮ ਦੀ ਗੱਲ ਹੈ ਮੁਸਲਮਾਨਾਂ ਦੇ ਗ੍ਰੰਥਾਂ ਵਿੱਚ ਵੀ ਨਾਮ ਦੀ ਗੱਲ ਹੈ ਪਰ ਨਾਮ ਜਪਦੇ ਵੀ ਹੋਰ ਪਾਸੇ ਲੱਗੇ ਰਹੇ ਬਾਹਰੀ ਕਰਮਕਾਂਡ ਅਜਿਹੇ ਕੁਛ ਕਰੀ ਜਾਂਦੇ ਹਨ ਜਿਹਦੇ ਨਾਲ ਹਉਮੈ ਹੋਰ ਵਧੀ ਜਾਂਦੀ ਹੰਕਾਰ ਵਧੀ ਜਾਂਦਾ ਹੈ ਵਿਖਾਰਾ ਤੋਂ ਨਹੀਂ ਛੁਟਕਾਰ ਨਾਮ ਤੋਂ ਬਿਨਾਂ ਜਿਹੜਾ ਹੈ ਵਿਖਾਰਾ ਤੋਂ ਛੁਟਕਾਰਾ ਨਹੀਂ ਸੋ ਕਬੀਰ ਜੀ ਕਹਿੰਦੇ ਹਨ ਕਿਆ ਪੜ੍ਹੀਆ ਹੈ ਕਿਆ ਬਣੀਏ ਬਣੀਏ ਦਾ ਅਰਥ ਵਿਚਾਰਨਾ ਜਿਹੜਾ ਆਪਾਂ ਪਤਾ ਕਰ ਰਹੇ ਧਰਮ ਗ੍ਰੰਥਾਂ ਨੂੰ ਪੜ੍ਹਨਾ ਪਾਠ ਇਹ ਜਿਵੇਂ ਸਾਡੇ ਹੁਣ ਪਾਠ ਹੋ ਰਹੇ ਹਨ ਅਖੰਡ ਪਾਠ ਪੈਸੇ ਦੇ ਕੇ ਆਪਾਂ ਕਰਾਉਂਦੇ ਹਨ ਪੈਸੇ ਦਿੱਤੇ ਸਹਿਜ ਪਾਠ ਕਰਦੇ ਜੀ ਕੀ ਪਾਠ ਕੀਤਾ ਹੈ ਪਾਠੀ ਨੇ ਕੋਈ ਪਤਾ ਨਹੀਂ ਅਜੇ ਕਾਰਨ ਕੀਤਾ ਵੀ ਹੈ ਕਿ ਨਹੀਂ ਕੀਤਾ ਸਾਨੂੰ ਪਤਾ ਨਹੀਂ ਇਹ ਉਦੋਂ ਤੋਂ ਹੀ ਹੋ ਰਿਹਾ ਇਹ ਉਹਨਾਂ ਦਾ ਹੀ ਪ੍ਰਭਾਵ ਸਾਡੇ ਦੇ ਪਿਆ ਹੈ ਔਰ ਇਹ ਇੱਥੋਂ ਤੱਕ ਵੱਧ ਗਿਆ ਹੈ ਕਿ ਹੁਣ ਇੱਕ ਇਹ ਬਿਜ਼ਨਸ ਬਣ ਗਿਆ ਹੈ ਰੌਰਾ ਸਾਹਿਬ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਦੇ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਕੈਂਪ ਲੱਗਾ ਹੈ ਉੱਥੇ ਉਹਨਾਂ ਨੂੰ ਕਿਹਾ ਵਿਦਿਆਰਥੀਆਂ ਨੇ ਰੌਰਾ ਸਾਹਿਬ ਜਦੋਂ ਇਹ ਗੱਲਾਂ ਗੁਰੂ ਗ੍ਰੰਥ ਸਾਹਿਬ ਲਿਖੀਆਂ ਹਨ ਕਿ ਆਹ ਨਹੀਂ ਕਰਨੀਆਂ ਹਨ ਇਹਨਾਂ ਪਤਾ ਨਹੀਂ ਹੈ ਅਤੇ ਤੁਸੀਂ ਇੱਥੇ ਪੈਸੇ ਲੈ ਲੈ ਕੇ ਬਾਹਰੋਂ ਮੁਕਤ ਕਰਾਉਂਦੇ ਹੋ ਉਹਨਾਂ ਨੂੰ ਗੁਰਨਾਮੇ ਭੇਜਦੇ ਹੋ ਡਾਕਟਰ ਉਦਘਾਟ ਰਹਿ ਜਾਂਦੇ ਸਨ ਇਹ ਕੀ ਮਤਲਬ ਹੈ ਕੋਈ ਜਵਾਬ ਨਹੀਂ ਦੇ ਸਕਦਾ ਹੈ ਨਹੀਂ ਜਵਾਬ ਕੋਈ ਕਹਿੰਦੇ ਜੇ ਇਹ ਤਾਂ ਆਮਦਨ ਦਾ ਸਾਧਨ ਹੈ ਸ਼੍ਰੋਮਣੀ ਕਮੇਟੀ ਨੂੰ ਔਰ ਕਈ ਕਈ ਸਾਲਾਂ ਤੱਕ ਵਾਰੀ ਨਹੀਂ ਆ ਸਕਦੀ ਜੇ ਤੁਸੀਂ ਉੱਥੇ ਬੁੱਕ ਕਰਾਉਣਾ ਹੋਵੇ ਖੰਡਪਾਠ ਸਾਹਿਬ ਤਾਂ ਕਈ ਸਾਲ ਤੁਹਾਨੂੰ ਵਿਕਣਾ ਪਏਗਾ ਸੱਤ ਸੱਤ ਅੱਠ ਸਾਲ ਵਿਕਣਾ ਪਏਗਾ ਅਸੀਂ ਗਏ ਸੀਗੇ ਇੱਥੋਂ ਮੈਂ ਕੈਂਪ ਲੈ ਕੇ ਆਪਣੇ ਬੱਚਿਆਂ ਲੈ ਕੇ ਗਿਆ ਸੀ ਸਕੂਲ ਉੱਤੇ ਉੱਥੇ ਹਜ਼ੂਰ ਸਾਹਿਬ ਤਾਂ ਉੱਥੇ ਸਾਡਾ ਜੀ ਕੀਤਾ ਜਦੋਂ ਆਏ ਹਾਂ ਖੰਡਪਾਠ ਸਾਹਿਬ ਕਰਵਾ ਜੀ ਪੁੱਛਿਆ ਕਹਿੰਦੇ ਚਾਰ ਸਾਲਾਂ ਨੂੰ ਆ ਗਏ ਉਹ ਮੇਰਾ ਵਿਦਿਆਰਥੀ ਉੱਥੇ ਸੀਗਾ ਲੱਗਾ ਹੋਇਆ ਹਜ਼ੂਰ ਸਾਹਿਬ 'ਚ ਇੱਥੇ ਪੜ੍ਹ ਕੇ ਗਿਆ ਸੀ ਮੈਂ ਹੱਥ ਕਰਕੇ ਚਾਰ ਸਾਲ ਵਿਕਣਾ ਪਿਆ ਸਨ ਨਹੀਂ ਹਮ ਧਾਗਾ ਤਾਂ ਹੁਣੇ ਮੈਂ ਕਰਵਾ ਦਿੰਦਾ ਉਹਨੇ ਜਾ ਕੇ ਮੈਂ ਜਦੋਂ ਗੱਲ ਕੀਤੀ ਸਾਡੇ ਉਸ ਕਰਕੇ ਸਾਡੇ ਹੱਥ ਦਿੱਤਾ ਸੀ ਅੱਠ ਦਿਨ ਰਹਿਣਾ ਸੀ ਉੱਥੇ ਸਾਡੇ ਕਰਵਾ ਦਿੱਤਾ ਨੇ ਪਰ ਇਹ ਤਾਂ ਸਿਫਾਰਸ਼ ਦੇ ਨਾਲ ਹੋਇਆ ਨਾ ਇਹਦਾ ਮਤਲਬ ਅਤੇ ਜੇ ਆਮ ਕਿਸੇ ਵਰਸੇ ਨੂੰ ਗਏ ਉੱਥੇ ਨਿਕਲਣਾ ਪਏ ਇਹ ਇੱਕ ਮਤਲਬ ਇਸ ਪਾਸੇ ਨੂੰ ਸਾਰੇ ਟੱਪਿਆ ਹੈ ਵੀ ਲੜੀਆਂ ਚੱਲਦੀਆਂ ਹਨ ਹੁਣ ਇੱਥੇ ਕਬੀਰ ਜੀ ਕਹਿੰਦੇ ਕੀ ਹਨ ਇਹ ਸਮਝਣ ਵਾਲੀ ਗੱਲ ਕਹਿੰਦੇ ਪੜ੍ਹਦੇ ਹੋ ਵਿਚਾਰਦੇ ਹੋ ਕਿਆ ਵੇਦ ਪੁਰਾਣਾ ਸੁਣੀਏ ਵੇਦਾਂ ਨੂੰ ਪੁਰਾਣਾ ਨੂੰ ਤੁਸੀਂ ਸੁਣਦੇ ਹੋ ਪਾਠ ਸੁਣਦੇ ਹੋ ਇਹਨਾਂ ਦਾ ਜਿਵੇਂ ਆਪਾਂ ਸੁਣਦੇ ਹਾਂ ਆਪਾਂ ਤਾਂ ਸੁਣਦੇ ਹੈ ਹੀ ਨਹੀਂ ਹਨ ਕੀਰਤਨ ਕੋਈ ਕਰਮਾਂ ਵਾਲਾ ਹੈ ਜਾਂ ਆਪ ਕੀਰਤਨ ਸੁਣਦਾ ਹੈ ਸਭ ਗੁਰਦੁਆਰੇ ਖਾਲੀ ਹਨ ਕਦੇ ਇੱਕ ਗ੍ਰੰਥੀ ਸਿੰਘ ਹੁੰਦਾ ਹੈ ਦੋ ਰਾਗੀ ਸਿੰਘ ਲੱਗੇ ਹੁੰਦੇ ਹਨ ਉਹ ਆਪਣਾ ਆਸਰ ਵਿਵਾਰ ਕਰਕੇ ਚੱਲ ਜਾਂਦੇ ਹਨ ਆਪਣੀ ਡਿਊਟੀ ਕੋਈ ਕਰਦੇ ਕੋਈ ਸੁਣਨ ਵਾਲਾ ਨਹੀਂ ਹੈ
ਅਨਕਥਾ ਦੇ ਵੇਲੇ ਜ਼ਰੂਰ ਥੋੜ੍ਹੇ ਬਹੁਤ ਸੰਗਤ ਆ ਰਹੇ। ਕਥਾ ਵਿੱਚ ਜਿੰਨਾ ਮਰਜ਼ੀ ਕਹੀ ਜਾਓ ਭਾਈ ਕੀਰਤਨ ਵੀ ਸੁਣਨਾ ਚਾਹੀਦਾ ਹੈ, ਨਾਮ ਜਪਣਾ ਚਾਹੀਦਾ ਹੈ, ਪਰ ਨਹੀਂ ਉੱਥੇ ਦੀ ਉੱਥੇ ਗੱਲ ਨਹੀਂ। ਇਹ ਸੁਭਾਅ ਬਣ ਗਿਆ ਹੈ। ਇੱਕ ਤਾਂ ਹਮ ਪੜ੍ਹਦੇ ਹਨ ਜਦੋਂ ਲੈਣੀ ਹੈ ਪੜ੍ਹਦੇ ਹਨ, ਉਹ ਤਾਂ ਪੜ੍ਹ ਲਿਆ ਉਹਨਾਂ ਨੇ ਪਾਠ ਕਰ ਲਿਆ, ਪੈਸੇ ਵੀ ਮਿਲ ਕੇ ਦੋਵੇਂ ਗੱਲਾਂ ਦਾ ਫਾਇਦਾ ਹੋ ਗਿਆ ਨਾ। ਨਾਮ ਹੀ ਸਮਝ ਲੱਗੇ ਉਹਨਾਂ ਨੂੰ ਪਾਠ ਦੇ, ਨਾਮ ਹੀ ਉਹਨਾਂ ਦੀ ਸੁਰਤੀ ਇਸ ਪਾਸੇ ਜੁੜੇ। ਦੋ ਘੰਟੇ ਮਹਾਰਾਜ ਦੇ ਕੋਲ ਹਾਜ਼ਰੀ ਤਾਂ ਭਰੀ ਨਾ ਗੁਰੂ ਗ੍ਰੰਥ ਸਾਹਿਬ ਦੇ ਕੋਲ, ਉਹਨਾਂ ਨੂੰ ਤਾਂ ਫਾਇਦਾ ਹੋ ਗਿਆ। ਪਰ ਜਿਹੜਾ ਪਾਠ ਰਖਾ ਕੇ ਚਲੇ ਗਿਆ ਉਹ ਜਿਹੜੇ ਆ ਗਿਆ ਸਲੋਕਾਂ ਦੇ ਵੇਲੇ, ਉਹਨੂੰ ਕੀ ਫਾਇਦਾ? ਸੁਣ ਸਾਰੇ ਸੁਣ ਇਹ ਤਾਂ ਇਹਦਾ ਤਾਂ ਲਾਭ ਹੋਏਗਾ ਤੁਹਾਨੂੰ। ਸੇਵਾ ਵੀ ਕਰੋ, ਲੇਕਿਨ ਜੇ ਤੁਸੀਂ ਕਹੋ ਕਿ ਉਹ ਆ ਕੇ ਚਲੇ ਤੇ ਪਾਠ ਕਰਕੇ, ਫਿਰ ਜਿਹੜਾ ਵੇਦਨਾ ਕਬੀਰ ਜੀ ਨੇ ਸਾਡੇ ਉੱਤੇ ਬਹੁਤ ਕਮਾਲ ਦੀ ਗੱਲ ਕੀਤੀ ਹੈ। ਨਾ ਸਹਿਜਾ ਮਤਲਬ ਗਿਆਨ ਵੀ ਹੈ, ਸਹਿਜਾ ਮਤਲਬ ਸਹਿਜ ਵੀ, ਇੱਥੇ ਗਿਆਨ ਹੈ। ਜੇ ਆਪ ਨੂੰ ਗਿਆਨ ਹੀ ਨਹੀਂ ਹੋਇਆ, ਜਿਹੜੀ ਅਸਲੀ ਗੱਲ ਹੈ ਪੜ੍ਹਨ ਸੁਣਨ ਦੇ ਨਾਲ ਸਮਝ ਹੀ ਨਹੀਂ ਆਈ, ਦੱਸੋ ਕੀ ਫਾਇਦਾ ਕੀ ਹੋਇਆ ਇਹਨਾਂ ਪੜ੍ਹਨ ਦੇ ਨਾਲ? ਅੱਗਾ ਨਾਮ ਹੈ ਜਪ ਸਿੱਖਾ ਵਾਰਾ, ਕਿਆ ਸੋਚਿਆ ਹੈ ਵਾਰਮ ਵਾਰ ਰਹਾ ਗਵਾ ਸ਼ਬਦ ਵਰਤਿਆ ਹੈ। ਇਹ ਜਿਹਨਾਂ ਨੂੰ ਪਹਿਲਾਂ ਸੰਬੋਧਨ ਕੀਤਾ ਹੈ ਧਰਮ ਗ੍ਰੰਥਾਂ ਨੂੰ ਪੜ੍ਹਨ ਵਾਲਿਆਂ ਨੂੰ, ਉਹਨਾਂ ਵਾਸਤੇ ਹੀ ਵਰਤਿਆ। ਤੈਨੂੰ ਸਮਝ ਹੀ ਨਹੀਂ ਕਿ ਨਾਮ ਜਪਣਾ ਚਾਹੀਦਾ ਹੈ? ਇਹ ਮੂਰਖ ਤੈਨੂੰ ਨਹੀਂ ਸਮਝ ਆਈ ਕਿ ਉਹਨਾਂ ਹੱਕ ਤੋਂ ਨਾਮ ਦੇ ਮੂਰਖ ਦਾ ਆ ਗਿਆ, ਤੈਨੂੰ ਸ਼ਰਮ ਨਹੀਂ ਆਉਂਦੀ ਅੱਜ ਕਰਮ ਦਾ ਨਾਮ ਨਹੀਂ ਲੈਣ ਲੱਗਾ ਤੂੰ? ਕਿਆ ਸੋਚਿਆ ਵਾਰ ਵਾਰ ਇਹ ਸੋਚ ਕੀ ਹੈ ਮੁੜ ਮੁੜ ਕੇ? ਕੀ ਹਾਲ ਹੋ ਗਿਆ ਤੇਰਾ? ਰਹਾਉ ਅੰਧਿਆਰੇ ਦੇ ਉੱਠ ਜਾਈਏ, ਹੁਣ ਹਨੇਰਾ ਹੈ ਤੇ ਦੀਵਾ ਜਗਾਉਣਾ ਪਹਿਲਾਂ ਹਨੇਰੇ 'ਚ ਤਾਂ ਕੁਛ ਨਹੀਂ ਲੱਭਦਾ ਹੈ, ਨਾ ਦਿਸਦਾ ਹੈ। ਬਾਹਰੀ ਤੌਰ ਤੇ ਤਾਂ ਪੜ੍ਹ ਰਿਹਾ ਹੈ, ਅੱਖਰੀ ਪਾਠ ਤਾਂ ਕਰ ਰਿਹਾ ਹੈ, ਸਮਝਾ ਤੇ ਕੁਛ ਵਿੱਚ ਰੱਖ ਤਾਂ ਬੇਨਤੀ ਸੋਹਣੀ ਸਾਰਾ ਪਾਠ ਕਰੋ, ਜ਼ਰੂਰ ਕਰੋ, ਲੇਕਿਨ ਸਮਝੋ ਵੀ ਕੀ ਲਿਖਿਆ ਕੀ ਹੈ। ਤਾਂ ਇੱਥੇ ਵਿਚਾਰ ਸ਼ੁਰੂ ਕੀਤੀ ਹੈ। ਪਾਠ ਤਾਂ ਸਾਰੀ ਦੁਨੀਆਂ ਕਰਦੀ ਹੈ, ਕੋਈ ਬਿਰਲਾ ਇਜਾਦ ਨਹੀਂ ਕਰਦਾ ਸੋਹਣੀ ਸਾਰਾ, ਪਰ ਵਿਚਾਰ ਵਿੱਚ ਕੀ ਹੈ ਇਸ ਕਰਕੇ ਸ਼ੁਰੂ ਕੀਤਾ, ਤਾਂ ਕਿ ਸਾਨੂੰ ਸਮਝ ਲੱਗੇ ਇਹ ਗਿਆਨ ਹੈ, ਇਹ ਗਿਆਨ ਹੈ। ਹੁਣ ਇਹ ਸਾਨੂੰ ਜਦੋਂ ਸਮਝ ਕੇ ਪਾਠ ਕਰਾਂਗੇ, ਸਮਝ ਲੱਗੇਗੀ, ਵਿਚਾਰ ਅਸੀਂ ਕਰਾਂਗੇ, ਤਾਂ ਸਾਡੇ ਤਾਂ ਗਿਆਨ ਹੋਵੇਗਾ। ਮਹਾਰਾਜ ਤਾਂ ਆਹ ਕਹਿ ਰਹੇ ਨਾ, ਮੈਂ ਰੋਜ਼ ਸੁਣੀ ਦਾ ਪੜ੍ਹਦਾ ਹਾਂ, ਨਾਮ ਤਾਂ ਮੈਂ ਕਰਦਾ ਹੀ ਨਹੀਂ ਹੈ, ਇੱਕ ਵਸਤੂ ਗੁਜ਼ਰ ਤੇਰੇ ਅੰਦਰ ਹੈ ਨਾਮ ਰੂਪੀ ਵਸਤੂ ਅਗੋਚਰ, ਜਿਹਨੂੰ ਸਿਆਣਪ ਦੇ ਨਾਲ ਚਲਾਕੀ ਨਾਲ ਬੁੱਧੀ ਨਾਲ ਨਹੀਂ ਪਕੜ ਸਕਦਾ। ਹਾਂ, ਪਰਮਾਤਮਾ ਦੇ ਗਿਆਨ ਦਾ ਦੀਵਾ ਤੇਰੇ ਅੰਦਰ ਜਗ ਪਵੇ, ਗੁਰੂ ਦੇ ਸ਼ਬਦ ਦਾ ਦੀਵਾ ਤੇਰੇ ਅੰਦਰ ਜਗ ਪਵੇ, ਫਿਰ ਤੈਨੂੰ ਉਹ ਨਾਮ ਅੰਦਰੋਂ ਲੱਭ ਸਕਦਾ ਹੈ। ਦੀਵਾ ਭਲੇ ਅੰਧੇਰਾ ਜਗ ਪਿਆ ਅੰਦਰ ਦੀਵਾ, ਗੁਰੂ ਦੀ ਕਿਰਪਾ ਨੂੰ ਭਰ ਸਕਿਆ, ਜਤਨੀ ਕੋਈ ਨਹੀਂ ਹੈ। ਦੇਖੋ ਦੀਵੇ ਤੋਂ ਦੀਵਾ ਜਗਣਾ ਹੈ, ਇਹ ਪ੍ਰਕਾਸ਼ ਹੈ ਮਹਾਰਾਜ ਦਾ, ਇਹ ਦੀਵਾ ਜਗ ਰਿਹਾ ਨਾ ਸਾਡੇ ਸਾਹਮਣੇ ਹੈ, ਇਹ ਜੋਤ ਹੈ, ਇਹ ਜੋਤ ਇਹਨੂੰ ਕਹਿੰਦੇ ਹਨ। ਇਹ ਜੋਤ ਜਗ ਰਹੀ ਹੈ, ਹਰ ਵੇਲੇ ਜਗ ਰਹੀ ਹੈ, ਕਦੇ ਬੁਝਦੀ ਹੀ ਨਹੀਂ ਹੈ, ਨਾ ਇਸ ਤੇਲ ਪਾਉਣ ਦੀ ਲੋੜ, ਨਾ ਇਸ ਪਾਉਣ ਦੀ ਲੋੜ, ਨਾ ਵੱਟੀ ਪਾਉਣ ਦੀ, ਜਗ ਰਹੀ ਹੈ ਆਪਣੇ ਆਪ।
ਸਾਡੇ ਅੰਦਰ ਵੀ ਦੀਵਾ ਹੈ, ਬੁਝਿਆ ਪਿਆ ਹੈ। ਜਿੰਨਾ ਚਿਰ ਦੀਵੇ ਨੂੰ ਦੀਵਾ ਨਹੀਂ ਸੁਹਾਵਾਂਗੇ, ਉਨਾ ਚਿਰ ਕਿਵੇਂ ਅਸੀਂ ਦੀਵਾ ਜਗਾ ਲੈਣੇ? ਹਨੇਰੀ ਵਰਦੀ ਹੋਵੇ, ਸਾਰੇ ਪਾਸੇ ਵਿਕਾਰਾਂ ਦੀ ਹਨੇਰੀ, ਮੰਦੇ ਖਿਆਲਾਂ ਦੀ ਹਨੇਰੀ, ਸਭ ਪਾਸੇ ਭੈੜੀ ਸੰਗਤ, ਭੈੜੀ ਖਿਆਲਾਂ ਵਾਲੇ ਲੋਕ, ਇਹ ਹਨੇਰੀ ਚੱਲ ਰਹੀ ਹੈ। ਹਨੇਰੀ 'ਚ ਕਿਵੇਂ ਦੀਵਾ ਜਗਾ? ਮਾਰੇ ਗਿਆ ਤੇਲ ਤੋਂ ਬਿਨਾਂ ਕਿਵੇਂ ਜਗੂਗਾ? ਵੱਟੀ ਨਾ ਤੇਲ ਵਾਲੇ ਨਾਲ ਵੱਟੀ ਤੋਂ ਬਿਨਾਂ ਕਿਵੇਂ ਜਗੂਗਾ? ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਨੇ ਸ੍ਰੀ ਰਾਜ ਦੇ ਵਿੱਚ ਸ਼ੁਰੂ 'ਚ ਇਹ ਗੱਲ ਕਰਕੇ ਪੋਥੀ ਪੁਰਾਣ ਕਮਾਈ ਹੈ, ਵੱਟੀ ਤਨ ਪਾਈ ਹੈ, ਸਤਿਗੁਰ ਨਾਨ ਜਲਾਈਏ, ਇਹ ਤੇਲ ਦੀਵਾ ਵਾਲੇ ਨੂੰ ਜਲਾ ਹੈ, ਕਰ ਚਾਨਣ ਸਾਹਿਬ ਦਾ ਹੋਇਆ। ਉਹ ਭਲਿਓ ਲੋਕੋ ਪੋਥੀ ਪੁਰਾਣ ਕਮਾਈ ਹੈ, ਬਾਣੀ ਨੂੰ ਕਮਾਓ, ਜੀਵਨ ਜਿਓ ਗੁਰਬਾਣੀ, ਗੁਰਬਾਣੀ ਵਾਲਾ ਜੀਵਨ ਜਿਓ। ਗੁਰਬਾਣੀ ਮੈਂ ਸੇਵਕ ਜਨ ਮਨ ਹੈ, ਮੰਨ ਲਓ ਇਹਦੀ ਗੱਲ, ਜਿਹੜੀ ਪੜ੍ਹਦੇ ਹੋ ਸੁਣਦੇ ਹੋ ਇਹਨੂੰ ਮੰਨ ਲਓ। ਮਾਰੇ ਕੀ ਕਹਿੰਦੇ ਹਨ? ਨਾਮ ਜਪੋ, ਨਹੀਂ ਜਪਦੇ ਤਾਂ ਮੂਰਖਾਂ ਗਵਾਰ। ਸਾਨੂੰ ਕਿਹਾ ਹੈ ਨਾ, ਜਨਵਾਦ ਦਿਨ ਤਾਂ ਹੀ ਹੈ, ਪੜ੍ਹਨ ਵਾਲਿਆਂ ਨੇ ਕਿਹਾ ਹੈ, ਇਹਨੂੰ ਕਮਾਓ, ਭਾਅ ਵੱਟੀ ਤਨ ਪਾਈਏ, ਭਾਅ ਦੀ ਆਦਮ ਸਤਿਕਾਰ, ਤੁਹਾਡੇ ਅੰਦਰ ਗੁਰਬਾਣੀ ਦਾ ਸਤਿਕਾਰ ਹੋਵੇ, ਭੈ ਹੋਵੇ। ਮੈਂ ਬਾਣੀ ਪੜ੍ਹਦਾ ਹਾਂ, ਮੇਰੇ ਕੋਈ ਮੇਰੇ ਮਨ ਜੇ ਸਾਗੇ ਬਾਣੀ ਪੜ੍ਹਦਾ ਤਾਂ ਗੰਦਾ ਵਿਚਾਰ ਆ ਰਿਹਾ ਹੈ, ਤਾਂ ਇਹਦਾ ਮਤਲਬ ਗੜਬੜ ਹੈ ਨਾ। ਬਾਣੀ ਦਾ ਗੱਲ ਤਾਂ ਨਹੀਂ ਹੈ, ਗੁਰੂ ਦਾ ਗੱਲ, ਬਾਣੀ ਗੁਰੂ ਹੈ, ਗੱਲ ਤਾਂ ਕੋਈ ਨਹੀਂ ਹੈ। ਜੇ ਅਸੀਂ ਪਾਠ ਕਰਦੇ ਹਾਂ ਹੋਏ ਹਾਂ, ਕੋਈ ਗਲਤ ਕੰਮ ਕਰਦੇ ਹਾਂ, ਝੂਠੀ ਬੋਲਦੇ ਹਾਂ, ਮਰਜ਼ੀ ਕਰ ਲਓ, ਫਿਰ ਇਹਦਾ ਮੈਂ ਗੱਲ ਨਹੀਂ ਹੈ। ਸਾਨੂੰ ਗੁਰੂ ਦਾ ਹਾਂ ਭੈ ਵੱਟੀ ਤਾਂ ਭੈ ਨਹੀਂ ਵੱਟੀ ਬਹੁਤ ਕਥਾ ਕੀਰਤਨ ਕਰਨ ਵਾਲੇ ਨੂੰ ਸੁਣਨ ਵਾਲੇ ਦੇ ਅੰਦਰ ਅਦਭੁਤ ਸਤਿਕਾਰ ਹੋਣਾ ਚਾਹੀਦਾ ਹੈ, ਭੈ ਹੋਣਾ ਚਾਹੀਦਾ ਹੈ ਸੁਣਨ ਵਾਲਿਆਂ ਦੇ ਅੰਦਰ ਵੀ, ਕਰਨ ਵਾਲਿਆਂ ਦੇ ਅੰਦਰ। ਜੇ ਭੈ ਦੀ ਵੱਟੀ ਫਿਰ ਸਤਿਗੁਰੂ ਜਣਾ ਚਾਹੀਏ, ਆਓ ਮਾਰੇ ਕਹਿੰਦੇ ਆਓ, ਸਮਝੋ ਪਛਾੜ ਕੇ ਮੇਰੇ ਕੋਲ ਬੈਠੋ, ਕੋ ਸੁਣੋ ਤਾਂ ਸਹੀ, ਸੁਣੋ ਧਿਆਨ, ਨੇੜੇ ਹੋ, ਆਪਣੇ ਧਿਆਨ ਨੂੰ ਗੁਰੂ ਦੇ ਬਚਨਾਂ ਦੇ ਨੇੜੇ ਲਿਆਓ, ਕੀ ਕਿਹਾ ਜਾ ਰਿਹਾ ਹੈ ਇਹਨੂੰ ਧਿਆਨ ਨਾਲ ਸੁਣੋ, ਜਿਵੇਂ ਦੀਵੇ ਦੇ ਕੋਲ ਦੀਵਾ ਲਜਾਈਦਾ ਹੈ। ਸੰਗਤ ਚ ਹਨੇਰੀ ਤੋਂ ਬਚੀਦਾ ਹੈ, ਉਹਦਾ ਹੈ ਸੰਗਤ ਦਾ ਉਹਦਾ ਬਚਦਾ ਹੈ। ਜੇ ਵਾਹ ਵਰਦੀ ਹੋਵੇ ਆ ਕੇ ਹੱਥ ਕਰ ਲੈਂਦਾ ਦੀਵਾ ਜਾਣ, ਨਹੀਂ ਤਾਂ ਉਸ ਵੇਲੇ ਬੁੱਝ ਜਾਂਦਾ। ਜੇ ਉਹਦਾ ਹੈ ਸੰਗਤ, ਜੇ ਉਹਦਾ ਇਹਦੇ ਬਾਅਦ ਜਗਾਉਣਾ ਜੇ ਤਾਂ ਫਿਰ ਸੰਗਤ ਚ ਆ ਕੇ ਜਗੇਗਾ, ਉਹਦਾ ਨਹੀਂ ਮਰਜ਼ੀ। ਤੇ ਜਗ ਪਿਆ ਅੰਦਰ ਇਹ ਤੇਲ ਦੀਵਾ ਕਿਉਂ ਚੱਲਿਆ? ਇੰਨਾ ਚੱਲਦਾ ਅੰਦਰ ਲੈਣਾ ਕਰ ਚਾਨਣ ਸਾਹਿਬ ਕਹਿੰਦਾ ਸੀ, ਚਾਨਣ ਅੰਦਰ ਹੋ ਗਿਆ ਤੁਹਾਨੂੰ ਅੰਦਰੋਂ ਹੀ ਵਾਹਿਗੁਰੂ ਪਰਮੇਸ਼ਵਰ ਦਾ ਨਾਮ ਮਿਲ ਜਾਏਗਾ, ਨਾਮ ਮਿਲੇਗਾ ਤਾਂ ਵਾਹਿਗੁਰੂ ਮਿਲ ਜਾਏਗਾ, ਬਸ ਫਿਰ ਗੁਰਚਰ ਵਾਹੀ ਕਰ ਜਦੋਂ ਇਹ ਨਾਮ ਰੂਪੀ ਪਦਾਰਥ ਮਿਲ ਗਿਆ ਵਾਹਿਗੁਰੂ ਜੀ ਮਿਲ ਗਏ ਅੰਦਰੋਂ, ਤੇ ਇਹ ਦੀਵਾ ਫਿਰ ਸਦਾ ਹੀ ਅੰਦਰ ਚੱਲਦਾ ਰਹਿੰਦਾ ਹੈ। ਗੁਰੂ ਦੇ ਮਾਰਗ ਦੇ ਉੱਤੇ ਜਨਵਾਰ ਪ੍ਰਸਿੱਧ ਜਿਹੜਾ ਹੈ ਉਹ ਸਦਾ ਹੀ ਆਪਣਾ ਹਰ ਕੰਮ ਜਿਹੜਾ ਹੈ ਗੁਰਬਾਣੀ ਦੇ ਚਾਨਣ 'ਚ ਕਰਦਾ ਹੈ, ਪਰ ਜੋ ਗੁਰੂ ਦੀ ਬਾਣੀ ਉਹਨੂੰ ਅਗਵਾਈ ਕਰਦੀ ਹੈ, ਗੁਰੂ ਦਾ ਸ਼ਬਦ ਜੋ ਕਹਿੰਦਾ ਉਹ ਕਰੇਗਾ, ਦੂਜਾ ਨਹੀਂ ਕਰੇਗਾ। ਜਿਹੜਾ ਮਤਲਬ ਬਾਣੀ ਸਾਨੂੰ ਪੜ੍ਹਨੀ ਚਾਹੀਦੀ ਹੈ, ਸਮਝਣੀ ਚਾਹੀਦੀ ਹੈ, ਵਿਚਾਰਨੀ ਚਾਹੀਦੀ, ਯਾਦ ਵੀ ਕਰਨੀ ਚਾਹੀਦੀ, ਤਾਂ ਹੀ ਸਰ ਕੇ ਬਾਣੀ ਅਗਵਾਈ ਕਰੇਗੀ। ਕਹਿ ਕਬੀਰਾ ਵਜਾਨਿਆਂ ਜਾਂ ਵਜਾਨਿਆਂ ਤੋਂ ਮਨ ਮਨ, ਕਹਿੰਦੇ ਹੁਣ ਪਤਾ ਲੱਗਾ ਹੈ ਅੰਦਰ ਦੀਵਾ ਲੱਗ ਪਿਆ, ਸਮਝ ਆ ਗਈ ਕਿ ਨਾਮ ਤਾਂ ਅੰਦਰ ਸੀ, ਮੈਂ ਬਾਹਰ ਲੱਭਦਾ ਫਿਰਦਾ ਸੀ, ਨਾਮ ਜਪ ਜਪ ਕੇ ਅੰਦਰੋਂ ਨਾਮ ਕਰਨਾ ਚੁੱਕਿਆ। ਜਿਵੇਂ ਲੱਕੜਾਂ 'ਚ ਅੱਗ ਹੈ, ਮਹਾਰਾਜ ਨੇ ਉਦਾਹਰਣ ਦਿੱਤੀ ਹੈ, ਜਿਵੇਂ ਲੱਕੜ 'ਚ ਅੱਗ ਹੈ, ਅੱਗ ਨੂੰ ਪ੍ਰਗਟ ਕਰਨਾ ਹੈ ਤੇ ਤੀਲੀ ਬਾਲਣੀ ਪਵੇਗੀ, ਅੱਗ ਅੱਗ ਲਾਉਣੀ ਪਵੇਗੀ, ਬਾਲਦਾ ਦੇ ਨਾਲ ਉਦਾ ਨਹੀਂ ਕਰੇਗੀ। ਇਸ ਨਾਮ ਦਾ ਸਾਡੇ ਅੰਦਰ ਸੀ, ਵਾਹਿਗੁਰੂ ਨਾਮ ਜਪਿਆ ਨਹੀਂ, ਗੁਰੂ ਤੋਂ ਲੈ ਵੀ ਲਿਆ ਜਪਿਆ ਹੀ ਨਹੀਂ, ਇਸ ਕਰਕੇ ਕੁਛ ਨਹੀਂ ਬਣਿਆ, ਜਗਿਆ ਨਹੀਂ, ਬਾਲ ਨਹੀਂ ਜਗਿਆ।
ਉਦਾਂ ਹੀ ਸਾਰੀ ਉਮਰ ਇੱਦਾਂ ਹੀ ਰਹਿੰਦੀ। ਜਦ ਜਾਣਿਆ ਤਾਂ ਮਨ ਮਾਨਿਆ, ਜਦ ਸਮਝ ਆ ਗਈ ਕਿ ਮੈਂ ਤਾਂ ਬਾਹਰ ਲੱਗਦਾ ਫਿਰਦਾ ਸੀ, ਉਹ ਤਾਂ ਅੰਦਰੋਂ ਹੀ ਮਿਲ ਗਿਆ। ਕਹਿੰਦੇ ਮਨ ਮੇਰਾ ਭਤੀਜ ਗਿਆ, ਭਰੋਸਾ ਆ ਗਿਆ। ਮਨ ਮਾਨੇ ਲੋਕ ਨਾ ਭਤੀਜੇ ਨਾ ਭਤੀਜੇ ਤੱਕ ਕੀਤੇ। ਕਹਿੰਦੇ ਜਦੋਂ ਮੇਰਾ ਮਨ ਭਤੀਜ ਗਿਆ, ਉਹ ਕਿ ਨਾਮ ਜਪਣ ਦੇ ਨਾਲ ਭਲਾ ਹੋਣਾ ਜੇ, ਜੇ ਤੁਸੀਂ ਕਹਿੰਦੇ ਪੈਸੇ ਦੇ ਕੇ ਪੜ੍ਹੀ ਜਾਓ, ਪੜ੍ਹਾਈ ਜਾਓ ਗ੍ਰੰਥਾਂ ਨੂੰ, ਇੱਦਾਂ ਨਹੀਂ ਜੇ ਕੁਝ ਵੀ ਪੜ੍ਹਨਾ, ਤੀਰਥਾਂ ਦੇ ਇਸ਼ਨਾਨ ਕਰਨ ਚੱਲ ਪਏ, ਉਹ ਕਰਨ ਚੱਲ ਪਏ, ਹੋਮ ਕਰਨ ਲੱਗ ਪਏ, ਉਹ ਨੇਮ ਕਰਨ ਲੱਗ ਪਏ, ਜੋ ਕੁਛ ਵੀ ਹੈ ਤਪ ਕਰਨ ਲੱਗ ਪਏ। ਕਹਿੰਦੇ ਲੋਕੀ ਕਹਿੰਦੇ ਇਹ ਕੀ ਕਰਨਾ ਪਿਆ ਕਬੀਰ, ਜਿਹੜੀਆਂ ਗੱਲਾਂ ਅਸੀਂ ਕਹਿੰਦੇ ਲੋਕਾਂ ਨੂੰ ਉਹ ਤਾਂ ਸਾਡੇ ਕਹਿੰਦੇ ਕਰ ਰਹੇ, ਇਹਨੇ ਤਾਂ ਆਪ ਸਾਡੇ ਅੰਦਰ ਉਹਦੀ ਸਾਰੀ ਆਵਾਜ਼ ਖਾਤੀ ਹੈ। ਕਹਿੰਦਾ ਨਾਮ ਜਾ ਉਹ ਕੁਛ ਨਹੀਂ ਕਰਦੀ ਲੋੜ। ਕਹਿੰਦਾ ਲੋਕੀ ਔਖੇ ਹੋਏ, ਬਹੁਤ ਵਿਰੋਧ ਹੈ ਕਬੀਰ ਜੀ ਦਾ, ਨਾ ਭਤੀਜੇ ਦਾ। ਕਹਿੰਦੇ ਨਹੀਂ ਤੁਸੀਂ ਮੰਦਰ ਨਾ ਜੇ ਤੁਹਾਡੀ ਮਰਜ਼ੀ ਭਾਈ, ਮੇਰਾ ਤਾਂ ਮਨ ਭਤੀਜ ਗਿਆ ਜੇ, ਮੇਰਾ ਭਰੋਸਾ ਆ ਗਿਆ ਜੇ ਕਿ ਧਰਮ ਗ੍ਰੰਥਾਂ ਨੂੰ ਪੜ੍ਹਨ ਦਾ ਵਿਚਾਰ ਹੁੰਦਾ ਗਾਉਣ ਦਾ ਮਤਲਬ ਇਹ ਹੈ ਕਿ ਅਸੀਂ ਇਹ ਸਮਝ ਕੇ ਗੁਰਬਾਣੀ ਇਸ ਉਪਦੇਸ਼ ਦੇ ਚਾਨਣ ਵਿੱਚ ਨਾਮ ਚਾਨਣ ਵਿੱਚ ਨਾਮ ਜਪਣਾ ਹੈ। ਇਹ ਨਹੀਂ ਉਹ ਉਹਨੇ ਕਹਿਤਾ ਜੀ ਫਲਾਣੇ ਬਾਬਾ ਜੀ ਕਹਿ ਦਿੱਤਾ ਜੇ ਪਹਿਲੋਂ ਨਾਮ, ਨਾ ਨਾ ਬਾਬੇ ਬਾਬੇ ਤਾਂ ਵਿਚਾਰੇ ਆਪ ਹੁੰਦੇ ਹਨ। ਗੁਰਬਾਣੀ ਤੁਹਾਨੂੰ ਕੀ ਕਹਿੰਦੀ ਹੈ, ਗੁਰੂ ਸ਼ਬਦ ਤੁਹਾਨੂੰ ਕੀ ਕਹਿੰਦਾ ਹੈ, ਉਹ ਉਸ ਦੇ ਅਨੁਸਾਰ। ਸੋ ਬਹੁਤ ਹੀ ਜਿਹੜਾ ਵਿਚਾਰਨਯੋਗ ਇਹ ਸ਼ਬਦ ਹੈ ਭਗਤੀ ਦੇ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ, ਸਾਰੀ ਸਮੁੱਚੀ ਮਾਨਵਤਾ ਦੇ ਵਾਸਤੇ, ਕਿਉਂਕਿ ਹਰ ਇੱਕ ਹੀ ਰੱਬ ਨੂੰ ਹਰ ਇੱਕ ਯਾਦ ਕਰਦਾ ਹੈ। ਇਸ ਕਰਕੇ ਸਤਿਗੁਰੂ ਜੀ ਕਿਰਪਾ ਕਰਨ ਜੋ ਉਪਦੇਸ਼ ਆਪਾਂ ਨੂੰ ਮਿਲਿਆ ਹੈ ਪਿਆਰੇ, ਉਸ ਦਾਸ ਨੇ ਬੜੀ ਵਾਰੀ ਬੇਨਤੀ ਕੀਤੀ ਜਪਿਆ ਕਰੋ, ਸ਼ੁਰੂ ਕਰ ਦਿਓ ਪਾਠ ਕਰਨਾ, ਚੰਗੀ ਗੱਲ ਹੈ, ਪਾਠ ਕਰੋ, ਜ਼ਰੂਰ ਕਰੋ, ਪਰ ਸਮਝ ਕੇ ਕਰੋ। ਵਿਸਾਲ ਦੋ ਤਿੰਨ ਸਹਿਜ ਪਾਠ ਕਰਨੀ ਤਾਂ ਇੱਕ ਕਰ ਲਓ, ਦੋ ਸਾਲਾਂ 'ਚ ਇੱਕ ਕਰ ਲਓ, ਪਰ ਸਮਝੋ ਜਿਹੜਾ ਸ਼ਬਦ ਤੁਹਾਨੂੰ ਸਮਝ ਨਹੀਂ ਆਉਂਦੀ, ਜਿੰਨਾ ਇਹ ਉਹਦੀ ਸਮਝ ਜਿਹੜੀ ਅੱਗੇ ਨਾ ਕਰੋ, ਅੱਗੇ ਤਾਂ ਚਲੋ ਜੇ ਉਹਦੀ ਸਮਝ ਆ ਗਈ ਹੈ, ਪਾਠ ਸਾਹਿਬ ਹੋ ਗਿਆ ਸਾਡਾ, ਸ਼ੁੱਧ ਹੋ ਗਿਆ ਕਿ ਨਹੀਂ ਹੋ ਗਿਆ, ਫਿਰ ਅੱਗੇ ਕਰੋ। ਗਿਣਤੀਆਂ ਨਾ ਪਾਓਗੇ ਮੈਂ ਇੰਨੇ ਸਾਰੇ ਪਾਠ ਕਰ ਲਿਆ ਜੀ, ਤਾਂ ਸਾਡੇ ਜੀਵਨ ਵਿੱਚ ਤਬਦੀਲੀ ਆ ਗਈ। ਸੁਖਮਨੀ ਸਾਹਿਬ ਜੀ ਲੜੀ ਵਾਰ ਵਿਚਾਰ ਆਪਾਂ ਸਰਵ ਕਰ ਰਹੇ ਸੀ, ਸੋਲਵੀਂ ਪਦੀ ਦੀ ਵਿਚਾਰ ਚੱਲ ਰਹੀ ਹੈ, ਦੋ ਪਦਿਆਂ ਦੀ ਵਿਚਾਰ ਆਪਾਂ ਕੱਲ੍ਹ ਸਰਵਣ ਕੀਤੀ ਸੀ, ਅੱਜ ਤੀਸਰੇ ਪਦੇ ਰਾਹੀਂ ਬਖਸ਼ਿਸ਼ ਕਰ ਰਹੇ ਹਨ। ਵਾਹਿਗੁਰੂ ਪਰਮੇਸ਼ਰ ਦਾ ਸਰੂਪ ਦੱਸਿਆ, ਇੱਕੋ ਧਰਮ ਪ੍ਰਾਣ ਕੋਈ ਨਹੀਂ ਜੀ, ਉਹਨੂੰ ਕੋਈ ਬੰਦਾ ਨਾ ਸਮਝ ਲਿਓ, ਖਾਸ ਸ਼ਕਲ ਨਾਲ ਦਿਮਾਗ ਦੇ ਬਣਾ ਕੇ ਉਹਨੂੰ ਯਾਦ ਕਰਦੇ ਰਹੋ, ਉਹ ਸਰੀਰ ਨਹੀਂ ਹੈ, ਨਿਰਵਿਕਾਰ ਹੈ, ਉਹ ਇੱਕ ਸ਼ਕਤੀ ਹੈ। ਜਿਵੇਂ ਦੇਖੋ ਉਦਾਹਰਣ ਹੈ ਕਿ ਬਿਜਲੀ ਹੈ ਨਾ, ਬਿਜਲੀ ਇੱਕ ਸ਼ਕਤੀ ਹੈ, ਬਿਜਲੀ ਕਿੰਨੇ ਕੰਮ ਕਰੀ ਹੈ, ਪੱਖੇ ਚੱਲ ਰਹੇ ਹਨ, ਏ ਸੀ ਵੀ ਚਲਾ ਦਿੰਦੇ ਹਾਂ, ਆਪਣੇ ਇਹਦੇ ਨਾਲ ਲਾਈਟਾਂ ਚੱਲ ਰਹੀਆਂ, ਹੋਰ ਪਤਾ ਨਹੀਂ ਕਿੰਨੇ ਕੰਮ ਮਸ਼ੀਨਾਂ ਚੱਲ ਰਹੀਆਂ ਹਨ, ਬਿਜਲੀ ਦਿੱਤੀ ਤਾਂ ਨਹੀਂ ਕਿਸੇ ਨੂੰ, ਇਹ ਕਿਸੇ ਨੂੰ ਨਹੀਂ ਦਿੱਸ, ਇੱਕ ਸ਼ਕਤੀ ਹੈ, ਰੱਬੀ ਸ਼ਕਤੀ, ਔਰ ਇਹ ਤੋਂ ਕੰਮ ਲੈ ਰਿਹਾ। ਇਸ ਦਾ ਪਰਮਾਤਮਾ ਇੱਕ ਸ਼ਕਤੀ ਹੈ, ਤੁਹਾਡੇ ਅੰਦਰ ਹਰ ਇੱਕ ਦੇ ਅੰਦਰ ਹੈ, ਉਸ ਸ਼ਕਤੀ ਨੂੰ ਸਮਝ ਕੇ ਅਤੇ ਜਗਾ ਲਓ, ਵਰਤੋ। ਰੱਬ ਦੇ ਪਿਆਰੇ ਰੱਬ ਨੂੰ ਆਪਣੇ ਅੰਦਰੋਂ ਪ੍ਰਗਟ ਕਰਕੇ ਉਹਦੇ ਤੋਂ ਕੰਮ ਲੈਂਦੇ ਹਨ, ਕੰਮ ਲੈਂਦੇ ਹਨ, ਜਿਵੇਂ ਆਹ ਬਿਜਲੀ ਤੋਂ ਕੰਮ ਲੈ ਰਹੇ ਹਾਂ ਆਪਾਂ, ਇੱਦਾਂ ਰੱਬ ਦੇ ਪਿਆਰੇ ਕੰਮ ਲੈਂਦੇ। ਵਾਹਿਗੁਰੂ ਪਰਮੇਸ਼ਰ ਦੇ ਜੋਜਾਂ ਦਾ ਕੋਈ ਅੰਤ ਨਹੀਂ ਹੈ, ਗਿਣਤੀ ਮਿਣਤੀ ਨਹੀਂ ਕਰ ਸਕਦੇ, ਅਰਚਰ ਹਰ ਕੌਧ ਵੀ ਉਹਦਾ ਅਰਚਰਜ ਹੈ, ਸਰਵ ਦੇਵ ਹਾਰੇ, ਸਾਰੇ ਦੇਵ ਤੇ ਹਾਰ ਗਏ, ਉਹਦੀ ਇਹ ਤਰ੍ਹਾਂ ਦਾ ਜੋਰ ਸਮਝਣ ਵਾਸਤੇ ਦੇਵ ਤੇ ਹਾਰ ਗਏ, ਨਹੀਂ ਸਮਝੇ। ਪਿਤਾ ਦਾ ਜਨਮ ਕਿਆ ਜਾਣੇ, ਉਦਾਹਰਣ ਦਿੰਦੀ ਹੈ, ਪੁੱਤਰ ਨੂੰ ਕੀ ਪਤਾ ਹੈ ਪਿਤਾ ਦੇ ਜਨਮ ਬਾਰੇ, ਜੰਮੇ ਹੀ ਬਾਅਦ ਹੈ, ਉਹ ਪਿਓ ਦੇ ਜਨਮ ਬਾਰੇ ਕੀ ਦੱਸ ਸਕਦਾ ਹੈ। ਇਸੇ ਤਰ੍ਹਾਂ ਹੀ ਅਸੀਂ ਤਾਂ ਬਾਹਰ ਜੰਮੇ, ਰੱਬ ਪਹਿਲਾਂ ਸੀ, ਇਸੇ ਤਰ੍ਹਾਂ ਹੀ ਰੱਬ ਦੀ ਲੀਲਾ ਦਾ ਕੋਈ ਭੇਦ ਨਹੀਂ ਪਾ ਸਕਦਾ ਹੈ।
ਜਿਨ ਪਾਇਆ ਤੇ ਸ਼ਿਕਾਇਤ ਜਿਹਨੂੰ ਸਮਝ ਲੱਗ ਗਈ ਉਹ ਚੁੱਪ ਕਰ ਗਿਆ। ਉਹ ਫਿਰ ਲੋਕਾਂ ਨੂੰ ਦੱਸਦਾ ਅੱਜ ਮੈਂ ਤਾਂ ਰੱਬ ਦਿਖਾਉਣਾ, ਚੁੱਪ ਕਰਕੇ ਉਹਦਾ ਆਨੰਦ ਮਾਣਦਾ ਹੈ। ਅਰੇ ਪ੍ਰੇਮ ਦੇ ਜੁੜਿਆ ਰਹਿੰਦਾ ਹੈ, ਆਨੰਦ ਮਾਣਦਾ। ਸਗਲ ਪ੍ਰਾਈ ਆਪਣੇ ਵਾਹਿਗੁਰੂ ਨੇ ਸਾਰੀ ਸ੍ਰਿਸ਼ਟੀ ਨੂੰ ਆਪਣੇ ਹੁਕਮ ਰੂਪੀ ਸੁੰਦਰ ਚ ਪਰੋਇਆ ਹੋਇਆ, ਹਰ ਚੀਜ਼ ਨੂੰ ਉਹਦਾ ਹੁਕਮ ਆ ਰਿਹਾ। ਸੁਮਤ ਗਿਆਨ ਧਿਆਨ ਜਿਨ ਦੇ ਜਨ ਦਾਸ ਨਾਮ ਧਿਆਵੇਂ ਸੇ। ਸੁਮਤ ਸੁਮਤ ਨਹੀਂ ਕਹਿਣਾ, ਸੁਮਤ ਹੈ ਸ੍ਰੇਸ਼ਟ ਮਤ, ਮਤ ਤੋਂ ਸੁਮਤ ਬਣ ਗਿਆ। ਜਿਸ ਨੂੰ ਪਰਮੇਸ਼ਰ ਚੰਗੀ ਮਤ ਦਿੰਦਾ, ਸ੍ਰੇਸ਼ਟ ਮਤ ਦਿੰਦਾ ਹੈ, ਗਿਆਨ ਦੀ ਤਾਲ ਬਖਸ਼ਦਾ ਹੈ, ਧਿਆਨ ਦੀ ਧਿਆਨ ਜੋੜਨਾ, ਆਪਣੀ ਸੁਰਤੀ ਨੂੰ ਸ਼ਬਦ ਜੋੜਨਾ ਸਮਝਣਾ, ਇਹ ਦਿੰਦਾ ਹੈ, ਉਹ ਫਿਰ ਰੱਬ ਦੇ ਦਾਸ ਰੱਬ ਦੇ ਨਾਮ ਨੂੰ ਧਿਆਉਂਦੇ ਹਨ, ਯਾਦ ਕਰਦੇ ਹਨ ਤੇ ਗੁਰਮੈ ਜਪ ਪਰਮਾਏ ਜਨਮ ਵਾਲੇ ਕਰਾਵੇ। ਦੂਸਰੇ ਪਾਸੇ ਜਿਹਨਾਂ ਨੂੰ ਉਹਨਾਂ ਦੇ ਕੀਤੇ ਕਰਮਾਂ ਅਨੁਸਾਰ ਮਾਇਆ ਜਨਸਾ ਦਿੰਦਾ ਹੈ, ਤਿੰਨ ਗੁਣ ਮਾਇਆ ਦੇ ਹਨ, ਸਤੋ ਰਜੋ ਤਮ। ਦੇਖੋ ਜੇ ਜਿਹਨਾਂ ਦੇ ਤਮ ਹੁਣ ਹਾਵੀ ਆ, ਸਵੇਰੇ ਉੱਠ ਕੇ ਸ਼ਰਾਬ ਪੀਣਾ ਪੀਂਦੇ ਹਨ, ਬੜੇ ਦੁਖੀ ਦੁਖੀ ਹਨ, ਸਾਰਾ ਦਿਨ ਇਹੀ ਕੁਛ ਕਰਨਾ, ਮਾਸ ਖਾਣਾ, ਰਹਿ ਨਹੀਂ ਸਕਦੇ ਇਸ ਤੋਂ ਬਿਨਾਂ, ਹੋਰ ਭੈੜੀਆਂ ਗੱਲਾਂ ਜੋ ਕੁਛ ਵੀ ਹੈ, ਇਹ ਤਮੋ ਗੁਣ ਮਾਇਆ ਦਾ ਤਮੋ ਗੁਣ ਹਾਰੀ ਹੈ ਉਹਨਾਂ ਲੋਕਾਂ ਦੇ। ਰਜੋਗੁਣ ਜਿਹਨਾਂ 'ਤੇ ਰਜੋਗੁਣ ਮਾਇਆ ਦਾ ਹਾਰੀ ਹੈ, ਦੇਖੋ ਰਿਸ਼ਵਤਾਂ ਲੈਂਦੇ ਹਨ ਲੋਕਾਂ ਦੇ ਕੋਲੋਂ, ਠੱਗੀਆਂ ਮਾਰਦੇ ਹਨ, ਆਹ ਚਾਰ ਬੀਬੀਆਂ ਨੂੰ ਪਤਾ ਜ਼ਿਆਦਾ, ਕਮੇਟੀਆਂ ਪਾਉਂਦੀਆਂ ਹਨ, ਔਰ ਇਹਨਾਂ ਕਮੇਟੀਆਂ ਨੇ ਕਈਆਂ ਨੂੰ ਉਜਾੜ ਦਿੱਤਾ ਹੈ, ਕਈਆਂ ਨੂੰ ਮਤਲਬ ਪੱਲੇ ਹੀ ਕੱਖ ਨਹੀਂ ਰਹਿਣ ਦਿੰਦਾ। ਇਹ ਹੁਣ ਇਹ ਰਜੋਗੁਣ ਹੈ ਮਾਇਆ ਦਾ, ਇਹ ਹੋਰ ਇਕੱਠੀ ਕਰ ਲਓ, ਇਹ ਹਾਵੀ ਹੈ, ਫਿਰ ਸਤਗੁਣ ਹੈ, ਦਾਨ ਗੁਣ ਨਾਲ ਕਰਦੇ। ਸੋ ਮਾਰੇ ਕਹਿੰਦੇ ਕਿ ਇਹਦੇ 'ਚ ਹੀ ਭੜਕਾਈ ਫਿਰਦੇ ਹਨ, ਪਰਮਾਤਮਾ ਇਹਨਾਂ ਜੀ ਉਹਨਾਂ ਨੂੰ ਫਰਮਾਇਆ ਉਹਨਾਂ ਨੇ ਕੀਤੇ ਕਰਮ ਅਨੁਸਾਰ, ਜਨਮ ਵਾਲੇ ਫਿਰ ਜੰਮਦੇ ਮਰਦੇ ਰਹਿੰਦੇ, ਊਚ ਨੀਚ ਸਕੇ ਅਸਥਾਨ ਜੈਸਾ ਜਨਾਵੇ ਤੈਸਾ ਨਾਨਕ ਜਨ। ਇਹ ਉੱਚੀ ਅਵਸਥਾ ਤੇ ਨੀਵੀਂ ਅਵਸਥਾ, ਇੱਕ ਮਾਇਆ 'ਚ ਭੜਕ ਰਹੇ ਹਨ ਤੇ ਨੀਵੀਂ ਅਵਸਥਾ ਹੋ ਗਈ, ਦਿਨਾਂ ਗੁਣਾਂ 'ਚ ਭੜਕ ਰਹੇ ਹਨ, ਇੱਕ ਉੱਚੀ ਅਵਸਥਾ ਦੇ ਜਿਹੜੇ ਨਾਮ ਜਪਦੇ ਹਨ, ਸਤਸੰਗੀ ਹਨ, ਅੰਮ੍ਰਿਤ ਵੇਲੇ ਉੱਠ ਕੇ ਗੁਰੂ ਗੁਰੂ ਜਪਦੇ ਹਨ, ਬਾਣੀ ਪੜ੍ਹਦੇ ਹਨ, ਇਹ ਉੱਚੀ ਅਵਸਥਾ ਹੋ ਗਈ। ਇਹ ਦੋਨਾਂ ਦੇ ਵਿੱਚ ਹੀ ਵਾਹਿਗੁਰੂ ਨੇ, ਇਹ ਦੋਵੇਂ ਅਵਸਥਾ ਵਾਹਿਗੁਰੂ ਨੇ ਪੈਦਾ ਸਾਡੇ ਕੀਤੇ ਕਰਮਾਂ ਦੇ ਅਨੁਸਾਰ, ਜਿਹਾ ਬੀਜਾ ਸੋਣਾ ਕਰਮਾਂ ਸੁਣਾ, ਜਿਹੋ ਜਿਹਾ ਕੰਮ ਕਰਨਗੇ ਉਹੋ ਜਿਹਾ ਬਣਨਾ, ਜੈਸਾ ਜਨਾਵੇ ਤੈਸਾ ਨਾਨਕ ਜਨ, ਜਿਹੋ ਜਿਹੀ ਸੋਝੀ ਬਖਸ਼ਦਾ ਹੈ ਉਹੋ ਜਿਹੀ ਬੰਦਾ ਉਹ ਕੰਮ ਕਰੇ, ਜੈਸੀ ਮਤ ਦੇ ਤੈਸਾ ਪ੍ਰਕਾਸ਼, ਸਾਡੇ ਕੀਤੇ ਕਰਮਾਂ ਅਨੁਸਾਰ ਉਹ ਸੋਝੀ ਬਖਸ਼ਦਾ ਹੈ, ਫਿਰ ਬੰਦਾ ਉਸੇ ਪਾਸੇ ਲੈ ਜਾਂਦਾ। ਇੱਕ ਕੋਲ ਹੁੰਦਿਆਂ ਨਹੀਂ ਸੇਵਾ ਕਰ ਸਕਦਾ, ਇੱਕ ਦੂਰੋਂ ਆ ਕੇ ਸੇਵਾ ਕਰ ਜਾਂਦਾ, ਕੋਈ ਵਿਚਾਰੇ ਕਿਆ ਕਹੇ ਜਾਂ ਭਾਰਤ ਬੰਦੇ ਚੰਗੇ ਕਰ ਪਾ ਕੇ ਬੰਦੇ ਹਨ ਤਾਂ ਵੀ ਗੱਲ ਉਹਨਾਂ ਦੇ ਵੱਸ ਦੀ ਗੱਲ ਨਹੀਂ, ਜੇ ਦੋਵੇਂ ਪਾਸੇ ਉੱਚੇ ਨੀਵੇਂ ਅਵਸਥਾ ਜਿਹੜੇ ਦੋਵੇਂ ਪਾਸੇ ਹੀ। ਸੋ ਸਤਿਗੁਰੂ ਜੀ ਕਿਰਪਾ ਕਰਨ, ਇਹ ਤੀਸਰੇ ਪਦ ਜੀ ਵਿਚਾਰ ਆਪਾਂ, ਕਿਉਂਕਿ ਸ਼ਬਦ ਜਿਹੜਾ ਗੁਰਨਾਮਾ ਸੀ ਉਹਦੀ ਵਿਚਾਰ ਥੋੜ੍ਹਾ ਟਾਈਮ ਜ਼ਿਆਦਾ ਲੱਗਿਆ, ਇਸ ਕਰਕੇ ਅੱਜ ਤੀਜੇ ਪਦੇ ਦੀ ਆਪਾਂ ਵਿਚਾਰ ਸਰਵ ਕੀਤੀ ਹੈ। ਸ਼ੁਰੂ ਅਰਦਾਸ ਦੀ ਬੇਨਤੀ ਹੈ, ਨਾਮ ਜਪਣਾ ਸ਼ੁਰੂ ਕਰੋ। ਮੇਰਾ ਫੇਵਰੇਟ ਜੀ ਕਰਦਾ ਕਿ ਮੈਂ ਕਥਾ ਦੀ ਥਾਂ ਨਾਮ ਹੀ ਜਪਾਇਆ ਕਰਾਂ, ਪਰ ਨਹੀਂ ਮਾਰੇ ਕਿਤੇ ਚਾਨਣ ਵੀ ਚਾਹੀਦਾ ਨਾਲ, ਸਮਝ ਵੀ ਲੈਣੀ ਚਾਹੀਦੀ। ਸਾਰੇ ਤਾਂ ਨਹੀਂ ਗਿਆਨੀ ਇੱਥੇ ਬੈਠੇ, ਸਾਰੇ ਨਹੀਂ ਗਿਆਨੀ, ਦੋ ਚਾਰ ਹੋਣਗੇ ਜਿਹਨਾਂ ਨੂੰ ਸਮਝ ਹੈ। ਇਸ ਕਰਕੇ ਕਥਾ ਦੀ ਲੋੜ, ਇਸ ਕਰਕੇ ਮੇਰੇ ਸ਼ਬਦ ਦੀ ਵਿਚਾਰ ਦੀ ਵੀ ਲੋੜ ਪੈਂਦੀ ਹੈ, ਪਰ ਦਾਸ ਨੇ ਬੇਨਤੀ ਕੀਤੀ ਹੈ ਤੁਸੀਂ ਕਥਾ ਕੰਨਾਂ ਦੇ ਨਾਲ ਸੁਣਦੇ ਹੋ, ਵਾਹਿਗੁਰੂ ਨਾਮ ਰਸਨਾ ਨਾ ਜਪੀ ਜਾਇਆ ਕਰੋ, ਐਵੇਂ ਨਾ ਬੈਠੇ ਰਿਹਾ ਕਰੋ, ਅੱਖਾਂ ਮੀਟ ਕੇ ਥੋੜ੍ਹਾ ਸਾਥ ਆਪਣੇ ਥੋੜ੍ਹਾ ਲੱਖਣ ਸਿੱਧਾ ਕਰ ਲਿਆ ਕਰੋ। ਮਨ ਉਦੋਂ ਕਹਿਣਦਾ ਹੈ ਜਦੋਂ ਆਪਾਂ ਕਿਹੜੇ ਹੋ ਗਏ ਬੈਠੇ, ਸੁੱਧੇ ਹੋ ਗਏ ਬੈਠੋ, ਜੋ ਪਿੱਠ ਸੁੱਧੀ ਹੋਏਗੀ ਇੱਕ ਤਾਂ ਥੱਕੋਗੇ ਨਹੀਂ, ਪਿੱਠ ਦੁਖੇਗੀ ਨਹੀਂ, ਅਤੇ ਦੂਸਰਾ ਇਹ ਹੈ ਕਿ ਨਾਲੇ
ਸੁਰਤੀ ਵੀ ਅੰਤਰਮੁਖੀ ਹੋਵੇ ਜਿਹਦਾ ਬਾਹਰ ਨੂੰ ਭੱਜੇਗਾ। ਇਸ ਕਰਕੇ ਜਿੰਨਾ ਚਿਰ ਸੰਗਤ 'ਚ ਬੈਠੇ ਹਾਂ, ਚਲੋ ਢੋਲ ਆਉਣੀ ਹੈ ਲਾ ਲਓ, ਪਰ ਜੇ ਲਾਈ ਵੀ ਹੈ ਢੋਲ ਨਾ ਪਿੱਛੇ ਤਾਂ ਪਿੱਠ ਨੂੰ ਸਿੱਧੀ ਰੱਖ ਕਰਕੇ ਬੈਠਿਆ। ਇੱਕ ਹੋਰ ਮਹਾਂਪੁਰਸ਼ਾਂ ਨੇ ਬਹੁਤ ਵਧੀਆ ਗੱਲ ਦੱਸੀ, ਸਾਡੀ ਸ਼ਸਤਰ ਜੀ ਰਾੜੇ ਵਾਲਿਆਂ ਦੇ ਜੀਵਨ ਚੋਣ ਬੜੀ ਸੀ, ਕਹਿੰਦੇ ਕਈਆਂ ਬੰਦੇ ਨੂੰ ਚੌਂਕੜੀ ਮਾਰ ਕੇ ਬੈਠਾ ਨਹੀਂ ਨਾ ਜਾਂਦਾ ਸਦਾ, ਜਾਂ ਬਹਿੰਦਾ ਤਾਂ ਐਂ ਗਾਂਹ ਕੁੱਪੇ ਜਿਹੇ ਹੋ ਕੇ ਚੌਂਕੜੀ ਮਾਰ ਕੁੱਪੇ ਜਿਹੇ ਹੋ ਕੇ ਬਹਿਣ ਬਹਿਣ ਜੀ, ਉਹਨਾਂ ਕੋਲ ਸਦਾ ਬੈਠਿਆ ਨਹੀਂ ਜਾਂਦਾ। ਉਹਦਾ ਕਾਰਨ ਹੈ, ਉਹ ਕਹਿੰਦੇ ਪਿੱਛੇ ਨਾ ਆਪਣੇ ਥੱਲੇ ਸਰਾਣਾ ਰੱਖੋ, ਥੋੜ੍ਹਾ ਜਿਹਾ ਸਰਾਣੇ ਵੀ ਜੋਗਾ ਉੱਚਾ ਹੋ ਕੇ ਬੈਠੋਗੇ ਨਾ ਤਾਂ ਪਿੱਠ ਸੁੱਧੀ ਰਹੇਗੀ, ਜਦੋਂ ਘਰ ਬਹਿਣਾ ਹੋਵੇ ਸੌਖਾ ਤਰੀਕਾ। ਉਹ ਉਹਦੇ ਨਾਲ ਪਿਆ ਜਿੰਨਾ ਆਪਾਂ ਸਿੱਧੇ ਹੋ ਕੇ ਬੈਠਿਆ ਨਾ ਉਹਦੀ ਸੁਰਤਰਾਗੀ ਜਿਹੜੀ ਹੈ ਅੰਦਰ ਨਾਮ ਦੇ ਨਾਲ ਬੈਠੋ, ਵਾਹਿਗੁਰੂ ਨਾਮ ਹੈ, ਮੁੜ ਮੁੜ ਕੇ ਇੱਧਰ ਧਿਆਨ ਦੇਵਾ, ਮੁੜ ਮੁੜ ਕੇ ਉੱਠ ਤੋਂ ਬੈਠਤ ਹਰ ਭਜੋ, ਸਾਧੂ ਸੰਗਤ ਦੀ ਸੰਗਤ ਸੰਤਾਂ ਦੀ ਸੰਗਤ ਵੀ ਕਰੋ, ਨਾਲ ਜੇ ਕੋਈ ਗੁਨਾਹ ਕੀਤਾ ਦੀ ਸੇਵਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।